ਸਤਿ ਸ਼੍ਰੀ ਅਕਾਲ ਸਾਰੇ ਮੇਰੇ ਸੱਜਣ ਮਿੱਤਰਾਂ ਨੂੰ ਔਰ ਦੇਖਣ ਵਾਲਿਆਂ ਨੂੰ। ਮੈਂ ਆਲ ਇੰਡੀਆ ਕੰਜ਼ਿਊਮਰ ਪ੍ਰੋਟੈਕਸ਼ਨ ਔਰਗਨਾਈਜੇਸ਼ਨ ਦਾ ਡਿਸਟ੍ਰਿਕਟ ਪ੍ਰਧਾਨ ਬਲਵੀਰ ਸਿੰਘ ਬਿੱਲਾ ਖੜੋਦੀ। ਸੋ ਮੈਂ ਗੱਲ ਕਰਨੀ ਚਾਹੁੰਦਾ ਜਿਹੜੀ ਕਿ ਪਲਾਸਟਿਕ ਦੇ ਲਿਫਾਫਿਆਂ ਸੰਬੰਧੀ, ਜੋ ਅੱਜ ਕੱਲ੍ਹ ਵੱਖ ਵੱਖ ਜਗ੍ਹਾ 'ਤੇ ਉੱਤੇ ਛਾਪੇਮਾਰੀ ਹੋ ਰਹੀ ਹੈ, ਅਤੇ ਨੋਰਮਲ ਦੁਕਾਨਦਾਰਾਂ ਨੂੰ, ਜਿਹੜੇ ਛੋਟੇ ਦੁਕਾਨਦਾਰ ਸਿਰਫ ਆਪਣੀ ਰੋਜ਼ੀ ਰੋਟੀ ਕਮਾਉਂਦੇ ਆ, ਅਤੇ ਉਹ ਆਪਣੇ ਲਿਫਾਫਿਆਂ ਦੇ ਵਿੱਚ ਸਮਾਨ ਪਾ ਕੇ ਲਿਆਉਂਦੇ ਆ, ਦਿੰਦੇ ਆ ਲੋਕਾਂ ਨੂੰ ਅਤੇ ਕਸਟਮਰ ਨੂੰ। ਕੋਈ ਵੀ ਕਸਟਮਰ ਹੁਣ ਅੱਜ ਕੱਲ੍ਹ ਇੱਦਾਂ ਦਾ ਨਹੀਂ ਆ ਵੀ ਜਿਹੜਾ ਘਰੋਂ ਝੋਲਾ ਲੈ ਕੇ ਆਉਂਦਾ ਜਾਂ ਕੋਈ ਬੋਰਾ ਲੈ ਕੇ ਆਉਂਦਾ, ਪਰ ਉਹ ਤੋਂ ਪਹਿਲਾਂ ਬੋਰੇ ਦੇ ਵਿੱਚ ਵੀ ਸਮਾਨ ਪਾਉਣ ਤੋਂ ਪਹਿਲਾਂ ਸਾਨੂੰ ਇਹ ਚੀਜ਼ ਸੋਚਣੀ ਪਊਗੀ ਕਿਸੇ ਲਿਫਾਫੇ ਦੇ ਵਿੱਚ, ਪਲਾਸਟਿਕ ਦੇ ਵਿੱਚ ਜਾਂ ਕੋਈ ਹੋਰ ਲਿਫਾਫੇ ਦੇ ਵਿੱਚ ਸਮਾਨ ਜੋੜ ਕੇ, ਜੇ ਉਹ 10 ਚੀਜ਼ਾਂ ਲੈਣ ਆਉਂਦਾ ਤਾਂ 10 ਲਿਫਾਫੇ ਸਾਨੂੰ ਸਮਾਨ ਪਾਉਣ ਨੂੰ ਚਾਹੀਦੇ ਆ, ਅਤੇ ਉਹ 10 ਚੀਜ਼ਾਂ ਲਈ 10 ਲਿਫਾਫੇ ਵੱਖੋ ਵੱਖਰੀ ਪਾ ਕੇ ਤਾਂ ਅਸੀਂ ਉਹ ਬੋਰੇ ਜਾਂ ਕਿਸੇ ਝੋਲੇ ਦੇ ਵਿੱਚ ਪਾ ਸਕਦੇ ਹਾਂ। ਅਤੇ ਇਹ ਮੈਂ ਪੁੱਛਣਾ ਚਾਹੁੰਦਾ ਇਹਨਾਂ ਲੋਕਾਂ ਨੂੰ ਜਿਹੜੇ ਛਾਪੇ ਮਾਰਦੇ ਆ, ਜਿਹੜੀ ਵੀ ਟੀਮ ਛਾਪੇ ਮਾਰਦੀ ਆ, ਇਹਨਾਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ, ਇਹਨਾਂ ਮੰਤਰੀਆਂ ਨੂੰ ਪੁੱਛਣਾ ਚਾਹੁੰਦਾ, ਇਹ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਦੁਕਾਨਦਾਰਾਂ ਨੂੰ ਦੁਖੀ ਕਰਦੇ ਆ, ਅਤੇ ਜਿੱਥੇ ਫੈਕਟਰੀਆਂ ਦੇ ਵਿੱਚ ਬਣ ਕੇ ਆਉਂਦੇ ਆ, ਤੁਹਾਨੂੰ ਉਹਨਾਂ ਚੀਜ਼ਾਂ ਦਾ ਨਹੀਂ ਪਤਾ, ਸਿਰਫ ਦੁਕਾਨਾਂ ਦਾ ਪਤਾ ਆ। ਅਸੀਂ ਤਾਂ ਆਪਣੀ ਲੋਕ, ਆਮ ਲੋਕ ਜਿਹੜੇ ਦੁਕਾਨਦਾਰ ਹੈ, ਉਹ ਆਪਣੇ ਲਿਫਾਫਿਆਂ ਦੇ ਵਿੱਚ ਸਮਾਨ ਪਾ ਕੇ ਕੋਈ 200 ਦੀ ਦਿਹਾੜੀ ਪਾਉਂਦਾ, ਕੋਈ 300 ਦੀ ਜਾਂ 400 ਦੀ ਪਾਉਂਦਾ। ਜੇਕਰ ਉਹਨਾਂ ਦੇ ਕੋਲ ਲਿਫਾਫੇ ਨਹੀਂ ਹੋਊਗੇ, ਸਮਾਨ ਕਾਹ 'ਚ ਪਾ ਕੇ ਦਊਗੇ, ਮੈਨੂੰ ਇਸ ਚੀਜ਼ ਦਾ ਦੱਸਿਆ ਜਾਏ। ਤਾਂ ਮੈਂ ਕਹਿਣਾ ਚਾਹੁੰਦਾ ਹਾਂ ਵੀ ਤੁਸੀਂ ਚੋਰ ਦੀ ਮਾਂ ਨੂੰ ਕਾਹਦੇ ਨਹੀਂ ਫੜਦੇ, ਤੁਸੀਂ ਫੈਕਟਰੀਆਂ ਨੂੰ ਕਿਉਂ ਨਹੀਂ ਫੜਦੇ? ਫੈਕਟਰੀਆਂ ਨੂੰ ਪਹਿਲਾਂ ਤੁਸੀਂ ਉੱਥੋਂ ਬੰਦ ਕਰ ਦਿਉ, ਅੱਗੇ ਕੋਈ ਨਾ ਕੋਈ ਆਪੇ ਟਰੰਟ ਚੱਲ ਪਏਗਾ ਵੀ ਇਸ ਚੀਜ਼ ਦੇ ਵਿੱਚ ਸਮਾਨ ਪਾ ਕੇ ਦਿਓ, ਜਾਂ ਤਾਂ ਦੁਕਾਨਾਂ ਵਾਲਿਆਂ ਨੂੰ ਕੋਈ ਹੋਰ ਚੀਜ਼ ਦੇ ਦਿਓ ਜਿਹਦੇ ਵਿੱਚ ਉਹ ਸਮਾਨ ਪਾ ਕੇ ਦੇਣ। ਸੋ ਮੇਰੀ ਇਹ ਸਾਰੇ ਦੁਕਾਨਦਾਰ ਜਾਂ ਜਿੰਨੇ ਵੀ ਮੇਰੇ ਵੀਰ ਹੈ, ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਸਾਡੇ ਲੋਕਾਂ ਨੂੰ ਜਾਗਰੂਕ ਕਰੋ ਕਿ ਸਰਕਾਰਾਂ ਉਹਨਾਂ ਨੂੰ ਕਿਉਂ ਨਹੀਂ ਫੜਦੀਆਂ ਜਿਹੜੇ ਇਹ ਲਿਫਾਫੇ ਬਣਾਉਂਦੇ ਆ। ਇਹ ਬਣਾਉਂਦੇ ਕੌਣ ਹੈ? ਸਰਕਾਰਾਂ ਹੀ ਬਣਵਾਉਂਦੀਆਂ, ਇਹਨਾਂ ਦੀਆਂ ਆਪਣੀਆਂ ਮੰਤਰੀਆਂ ਦੀਆਂ ਫੈਕਟਰੀਆਂ, ਕੋਈ ਸਾਡੀਆਂ ਆਪਣੀਆਂ ਘਰੇਲੂ ਫੈਕਟਰੀਆਂ ਨਹੀਂ। ਅਸੀਂ ਘਰ ਬਣਾ ਕੇ ਲਿਫਾਫੇ ਨਹੀਂ ਵੇਚ ਰਹੇ, ਅਸੀਂ ਘਰ ਬੈਠ ਕੇ ਲਿਫਾਫੇ ਬਣਾਉਂਦੇ ਨਹੀਂ ਪਏ, ਅਸੀਂ ਘਰ ਦੁਕਾਨਾਂ ਦੇ ਵਿੱਚ ਲਿਫਾਫੇ ਨਹੀਂ ਬਣਾਉਂਦੇ ਪਏ। ਇਹਨਾਂ ਮੰਤਰੀਆਂ ਦੀਆਂ, ਇਹਨਾਂ ਨੇ ਸੰਤਰੀਆਂ ਦੀਆਂ ਫੈਕਟਰੀਆਂ ਆ, ਉੱਥੋਂ ਇਹ ਬਣ ਕੇ ਆਉਂਦੇ ਆ। ਸੋ ਮੇਰੀ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹ ਸ਼ੇਅਰ ਕਰੋ ਕਿ ਇਹਨਾਂ ਦੇ ਸਰਕਾਰਾਂ ਨੂੰ, ਇਹਨਾਂ ਦੇ ਮੰਤਰੀਆਂ ਨੂੰ ਇਸ ਚੀਜ਼ ਦਾ ਪਤਾ ਕਰਨ ਲੱਗੇ ਕਿ ਲੋਕ ਜਾਗ ਪਏ ਆ, ਅਤੇ ਲੋਕ ਸਾਨੂੰ ਇਸ ਚੀਜ਼ ਲਈ ਬਹੁਤ ਪ੍ਰਭਾਵਿਤ ਨਾਲ ਕਹਿ ਰਹੇ ਆ ਕਿ ਸਾਡੀ ਰੋਜ਼ੀ ਰੋਟੀ ਨੂੰ ਇਹ ਜਿਹੜੇ ਆ ਵੀ ਸਾਨੂੰ ਆਵਾਜ਼ਾਰ ਕਰ ਰਹੇ ਆ, ਨਾ ਕਿ ਫੈਕਟਰੀਆਂ ਵਾਲਿਆਂ ਨੂੰ ਆਵਾਜ਼ਾਰ ਕਰ ਰਹੇ ਆ। ਸੋ ਮੇਰੀ ਸਾਰੇ ਵੀਰਾਂ ਨੂੰ ਇੱਕ ਬੇਨਤੀ ਆ, ਇਹ ਥੈਂਕ ਯੂ ਆ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਸ ਚੀਜ਼ ਨੂੰ ਬੜਾਵਾ ਦਿਓ, ਜਾਂ ਜਿਹੜੀ ਕਿ ਇਹ ਸਾਰੀ ਗੱਲ ਮੰਤਰੀਆਂ ਸੰਤਰੀਆਂ ਅਤੇ ਇਹਨਾਂ ਸਰਕਾਰਾਂ 'ਤੇ ਪਹੁੰਚ ਕੇ। ਧੰਨਵਾਦ। ਮੈਂ ਹਾਂ ਬਿੱਲਾ ਖੜੋਦੀ, ਆਲ ਇੰਡੀਆ ਕੰਜ਼ਿਊਮਰ ਪ੍ਰੋਟੈਕਸ਼ਨ ਔਰਗਨਾਈਜੇਸ਼ਨ ਦਾ ਡਿਸਟ੍ਰਿਕਟ ਦਾ ਪ੍ਰਧਾਨ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।